जो लाल किले दे विच केसरी झंडा लहराया गया, उस तो बाद दीप सिद्धू का सोशल मीडिया से काफ़ी विरोध हो रहा है और दीप सिद्धू से किसानी संघर्ष को खराब करने के भी दोष लगाए जा रहे हैं। असी तुहाडे तो इस बारे जानना चाहते हाँ कि इस मामले बारे तुहाडे की विचार ने, जरूर अपने विचार साडे नाल सांझे करो। आवाज गम टीवी के जरिए असी यह सोशल मीडिया की खबर तुहाडे सामने रख रहे हैं, इस विच साडी अपनी कोई राय नहीं है। सत श्री अकाल जी, जय किसान जय जवान, भारतीय किसान मुलाजम मजदूर एकता जिंदाबाद है। भाजी बड़े दुख की गल है कि लाल किले के उत्ते जिहड़ा झंडा लहराया गया, असी किसी झंडे नूं नफरत नहीं करते, जिहड़ा तिरंगा झंडा है असी उहदी इज्जत करते हाँ, असी प्रधानमंत्री अहुदे दी इज्जत करते हाँ, पर उस अहुदे ते रह के जिहड़ा बंदा बधीकियां करता, जिहड़ा साडे नाल प्रोपोगंडा करता, सानूं उहदे नाल नफरत है। कहो भाजी बिल्कुल बिल्कुल, क्योंकि जिहड़ा जिहड़ा मेन मोटिव आ जिवें किसान जथेबंदियां दा मेन मोटिव है कि बिल्कुल शांतिपूर्वक, क्योंकि वह लोग तो पहले ही यह गल चाहते सके भी कोई ना कोई गड़बड़ हो सानू बहाना मिले, ये खालिस्तानी बैठे हो बैठे हो इल्जाम पहले ही ला रहे थे, तो आ तो बिल्कुल प्रूव भी हो गया। दीप संधु का मैं सख्त विरोध करता करदा कि तू धब्बा लवाता है ना, वह खालिस्तानी वाला साढ़े को, इत्थे किसी धर्म की लड़ाई नहीं हैगी, हिंदू को भी जमीन हो सकती है, मुसलमान को भी हो सकती है जमीन, तो जट जिमीदार को भी जमीन, जिमीदार वह बंदा जिदे को जमीन है ना, इत्थे जमीन का खेतों का रौला है, इत्थे धर्म का कोई रौला नहीं है। ठीक है, तुसी मन लो तुसी दूजा झंडा ला के जो झंडा लहराया, ये थोड़ी बिल्कुल गलत गल है। तुसी यार सबर क्यों नहीं परख्या, पिछले 62 दिनों तो दिल्ली के बैठे ने साडे आगू, पहली गल साडे आगुआ ने जुड़ जिहड़ा रूट मिथिया सी, जिहड़ा रूट डिसाइड किया सी, तुसी उस रूट ते क्यों नहीं गए, उस रूट नूं क्यों नहीं फॉलो किया, लाल किले तो तुहानूं जाण नूं किहने कहा, तो लाल किले तुसी पहुंचे किवें। दीप सिद्धू मैं पुछदा भी तू लाल किले ते पहुंचे किवें, पहली गल जदों मैं हुण दीप सिद्धू दा मैं सौं लगे सख्त खिलाफ करदा मैं आपदे दिमाग दे हिसाब नाल भाई, पहली गल जदों साडे बार्डर रोके गए ने इह पहलां दिल्ली पहुंच गया, तू किदां दिल्ली पहुँच गया जदों असीं नहीं पहुँच सके, टोए पट्टे सीगे, कहिंदा जी मैं खेतां विच दी गया, मैं छोटा जिहा गीतकार हाँ बाई कलाकार है, अज असीं बड़ी मुश्किल नाल पहुँचे हाँ 5 किलोमीटर, लोग थोड़ी थोड़े नाल फोटो करा करा के थोनू रोक देंदे ने क्योंकि थोनू चाहुंदे आ लोग, फिर तू किदां पहुँच गया लाल किले ते, तू लाल किले ते किदां पहुँच सकदा जदों कि जनूनी लोग तो उत्थे पहुँचे नहीं, इहदा मतलब कितना कितें दाल दे विच बई काला है। दीप सिद्धू पर यह जे गदार कौम दे विच भी आउंदे रहे, पहला भी गंगू वर्गे आउंदे रहे, पर कौमां नूं फर्क नहीं पैंदा हुंदा, सच्चे दिलों ने ते साडे आगुआं दे मिथे होए टीचे अज भी कायम ने ते बरकरार रहणगे। क्यों भाई जी बिल्कुल बिल्कुल भाई जी, देखो जिहड़ा इन्ना उन्होंने सुहिरता दे नाल इन्ना संघर्ष लड़िया ओहनूं साबोताज करन वाली गल ही है ना, तां अच्छा ओह नहीं कर सकदे सी आ झंडा लहराउण नूं, ओह नहीं कर सकदे सीगे, ਕੁਰਬਾਨੀਆਂ ਸਾਡੀ ਕੌਮ ਦੇਣ ਨੂੰ ਕਾਹਲੀ ਹੈ, ਠੀਕ ਹੈ ਕਦੋਂ ਦੀਆਂ ਅਸੀਂ ਕੁਰਬਾਨੀਆਂ ਕਰ ਸਕਦੇ ਸੀਗੇ, ਪਰ ਆਹ ਗਲਤ ਗੱਲ ਹੈ, ਤੂੰ ਉੱਥੇ ਤੂੰ ਲਾਲ ਕਿਲੇ 'ਤੇ ਗਿਆ ਕਿਉਂ, 35 ਸਾਲਾਂ ਦਾ ਤਜਰਬਾ ਸਾਡੇ ਬਾਪੂ ਹਰਾਂ ਦਾ, ਠੀਕ ਹੈ ਸਾਰੇ ਜਥੇਬੰਦੀਆਂ ਦਾ, ਜਿਹੜੇ ਜਿਹੜੇ ਸਾਡੇ ਲੀਡਰ ਨੇ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀ, ਤੇਰਾ ਹੱਕ ਕਿੱਦਾਂ ਬਣ ਗਿਆ ਉੱਥੇ ਜਾਣ ਦਾ, ਤੂੰ ਕਿੱਦਾਂ ਗਿਆ ਪਹੁੰਚਿਆ ਕਿੱਦਾਂ ਉੱਥੇ, ਇਹਦਾ ਮਤਲਬ ਤੂੰ ਗਦਾਰ ਹੈ ਬਾਈ। ਦੀਪ ਸਿੱਧੂ ਸਿੱਧੂ ਦਾ ਮੈਂ ਸਖ਼ਤ ਇਹਦਾ ਮੈਂ ਵਿਰੋਧ ਕਰਦਾ ਕਿ ਇਹ ਝੰਡਾ, ਮੈਂ ਨਹੀਂ ਕਹਿੰਦਾ ਕਿ ਕੋਈ ਵੀ ਝੰਡਾ ਮਾੜਾ ਹੁੰਦਾ, ਪਰ ਕੋਈ ਝੰਡਾ ਲਾ ਕੇ ਦੂਜਾ ਝੰਡਾ ਲਹਿਰਾਉਣਾ ਬਹੁਤ ਮਾੜੀ ਗੱਲ ਹੈ, ਮੈਂ ਵਿਰੋਧ ਕਰਦਾ, ਮੈਨੂੰ ਥੱਲੇ ਤੁਸੀਂ ਕਮੈਂਟ ਜੋ ਮਰਜ਼ੀ ਕਰੋ, ਇੱਕ ਦਿਨ ਤੁਸੀਂ ਚੁਗਲੀ ਮਾਰਨ ਵਾਲਾ ਬੰਦਾ ਨਾ ਕੇਰਾਂ ਚੰਗਾ ਲੱਗਦਾ ਹੁੰਦਾ, ਪਰ ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੁੰਦਾ ਨਾ ਵੀ ਵਾਕਈ ਯਾਰ ਇਹ ਜਿਹੜਾ ਤੁਹਾਡੀ ਕਿਸੇ ਦੀ ਚੁਗਲੀ ਤੁਹਾਡੇ ਕੋਲ ਮਾਰ ਸਕਦਾ, ਉਹ ਤੁਹਾਡੀ ਚੁਗਲੀ ਵੀ ਕਿਸੇ ਕੋਲ ਮਾਰੂਗਾ, ਮੈਂ ਗਦਾਰ ਮੰਨਦਾ ਦੀਪ ਸਿੱਧੂ। ਕਿਉਂ ਭਾਅ ਜੀ ਦੇਖੋ ਜੀ, ਜਿਹੜਾ ਸਾਰਾ ਸੰਘਰਸ਼ ਹੈ ਜਿੱਦਾਂ ਉਹੀ ਗੱਲ ਜਿਵੇਂ ਕਿਸਾਨ ਯੂਨੀਅਨ ਦੇ ਆਗੂਆਂ ਦੇ ਬਿਆਨ ਆਉਂਦੇ ਕਿ ਭਾਈ ਸ਼ਾਂਤਮਈ ਰਹੋ, ਜਿਹੜਾ ਰੂਟ ਅਸੀਂ ਬਣਾ ਕੇ ਦਿੱਤਾ ਉਸੇ ਰੂਟ 'ਤੇ ਰਹੋ, ਠੀਕ ਹੈ ਸਭ ਨੇ ਦੇਖੋ ਲਾਏ ਹੋਏ ਆ, ਸਭ ਝੰਡੇ ਕਿਸਾਨੀ ਦੇ ਲੱਗੇ ਆ, ਤਿਰੰਗੇ ਝੰਡੇ ਲੱਗੇ ਹੋਏ ਆ, ਜੋ ਝੰਡਾ ਵੀ ਆਪਾਂ ਲਾਵਾਂਗੇ ਆਪਾਂ ਸਭ ਦਾ ਸਤਿਕਾਰ ਕਰਦੇ ਹਾਂ, ਪੰਥ ਦੇ ਝੰਡੇ ਵੀ ਲੱਗੇ ਉਹਨਾਂ ਨੂੰ ਤਾਂ ਹਮੇਸ਼ਾ ਆਪਾਂ ਸਤਿਕਾਰ ਕਰਦੇ ਹਾਂ ਹਨਾ। ਇਹਦਾ ਮਤਲਬ ਤੂੰ ਜਾਣ ਕੇ ਆਪਾਂ ਵਾਰ ਵਾਰ ਜਿਹੜੀ ਚੀਜ਼ ਸਾਡੇ ਸਾਰੇ ਸੰਘਰਸ਼ ਨੂੰ ਇੰਨਾ ਇੰਨਾ ਨੁਕਸਾਨ ਪਹੁੰਚਾ ਸਕਦੀ ਯਾਰ, ਉਹ ਤਾਂ ਬਹੁਤ ਦੁੱਖ ਹੁੰਦਾ ਕਿ ਕਿੰਨੇ ਫੋਨ ਆ ਗਏ ਜਿਹੜੇ ਜਿਹੜੇ ਸੰਘਰਸ਼ ਦੇ ਅੰਦਰੋਂ, ਮਤਲਬ ਬੰਦੇ ਨੂੰ ਐਂ ਸੀਗਾ ਵੀ ਵੇਖਿਓ ਫੇਲ ਹੋਊਗਾ, ਤੇ ਮੈਨੂੰ ਸੱਚੀ ਮੈਨੂੰ ਬੈਠੇ ਬੈਠੇ ਕਹਿੰਦੇ ਵੇਖਿਆ ਦੀਪ ਸਿੱਧੂ ਵਰਗੇ ਗਦਾਰ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੀਆਂ ਸਹਾਦਤਾਂ ਨੇ ਸਾਡੀਆਂ ਕੁਰਬਾਨੀਆਂ ਦੇਖੋ ਹਨਾ, ਪਰ ਮੈਨੂੰ ਦਿਲ ਤਾਂ ਟੁੱਟਿਆ ਇੱਕ ਵਾਰ ਵੀ ਹਨਾ, ਬੰਦਾ ਯਾਰ ਅੰਦਰ ਵੜ ਕੇ ਖੇਰੂ ਖੇਰੂ ਕਰ ਗਿਆ, ਮੈਂ ਪਹਿਲਾਂ ਕਿਹਾ ਸੀ ਨਾ ਪਹਿਲਾਂ ਇਹਨਾਂ ਨੇ ਤੁਹਾਡੇ 'ਚ ਵੜਨਾ ਫਿਰ ਖੇਰੂ ਖੇਰੂ ਕਰਨਾ, ਡਰ ਲੱਗਦਾ ਕਿਤੇ ਵਾਂਗ ਵਰਗਾੜੀ ਵਿਕ ਨਾ ਜਾਵੇ ਧਰਨਾ, ਇਹਨਾਂ ਲੀਡਰਾਂ ਉਸ ਤੋਂ ਪਹਿਲਾਂ ਵੀ ਆਪਾਂ ਕਿੰਨੀ ਵਾਰੀ ਚਾਰੇ ਗਏ
ਇਹ ਝੰਡੇ ਨਾਲ ਮੈਨੂੰ ਲੱਗਦਾ ਹੈ ਹੋਰ ਰਾਜਨੀਤੀ ਜਿਹੜੀ ਰੋਟੀ ਸੇਕ ਕੇ ਇਹਨਾਂ ਨੇ ਬਾਈ ਮੇਰਾ ਤਾਂ ਦਿਲ ਟੁੱਟ ਗਿਆ ਪਰ ਦਿਲ ਟੁੱਟਿਆ ਹੌਸਲੇ ਨਹੀਂ ਟੁੱਟੇ ਹਨਾ ਬਹੁਤ ਗਲਤ ਗੱਲ ਹੈ ਲਾਲ ਕਿਲੇ ਤੇ ਉਹਦਾ ਪਹੁੰਚਣਾ ਗਲਤ ਗੱਲ ਹੈ ਕਿਵੇਂ ਪਹੁੰਚਿਆ ਕਾਹਤੋਂ ਪਹੁੰਚਿਆ ਕਾਹਦੇ ਲਈ ਪਹੁੰਚਿਆ 35 ਸਾਲਾਂ ਤਜਰਬਾ ਛੋਟੇ ਹਾਥੀ ਤੋਂ ਲੈ ਕੇ ਝੰਡੀਆਂ ਲੈ ਕੇ ਸਾਡੇ ਕਿਸਾਨ ਆਗੂ ਜਾਂਦੇ ਸੀਗੇ ਠੀਕ ਹੈ ਉਹਨਾਂ ਨੇ 35 ਸਾਲਾਂ ਦੀ ਮਿਹਨਤ ਸੀਗੇ ਇਹ ਅਤੇ ਤੁਸੀਂ ਆ ਕੇ ਮਲਾਈ ਲਾਉਣ ਦੀ ਕੋਸ਼ਿਸ਼ ਕਰਦੇ ਯਾਰ ਤੁਸੀਂ ਲਾਲ ਕਿਲੇ 'ਤੇ ਗਏ ਕਿਉਂ ਜਦੋਂ ਤੁਹਾਨੂੰ ਰੂਟ ਦੱਸਿਆ ਵੈ ਬੜੀ ਸ਼ਾਂਤਮਈ ਜਿਹੜਾ ਧਰਨਾ ਸੀਗਾ ਜੇ ਕਿਸੇ ਤੋਂ ਅਸੀਂ ਇਹਦਾ ਹੱਕ ਲੈਣਾ ਨਾ ਉਹਨੂੰ ਅਸੀਂ ਮਤਲਬ ਉਹ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਵੀ ਯਾਰ ਅਸੀਂ ਸੱਚੀ ਸੱਚੇ ਬੰਦੇ ਹਾਂ ਸਾਡਾ ਹੱਕ 'ਤੇ ਪਰ ਐਸਾ ਡਾਂਗਾਂ ਸੁੱਟੀਆਂ ਮਾਰਨ ਨੂੰ ਜਾਂ ਝੰਡੇ ਲਹਿਰਾਉਣ ਨੂੰ ਜਦੋਂ ਮਰਜ਼ੀ ਕਹਿੰਦੇ ਸਾਡੇ ਆਗੂ ਹਾਂ ਹਾਂ ਬਿਲਕੁਲ ਉਹ ਕਹਿ ਹੀ ਸਕਦੇ ਜਦੋਂ ਮਰਜ਼ੀ ਕਹਿ ਸਕਦੇ ਸੀਗੇ ਵੀ ਐਂ ਕਰ ਦਿਓ ਕਿਉਂਕਿ ਹੁਣ ਤੱਕ ਮੰਡੀਰ ਨੇ ਜਿਹਨੂੰ ਕਹਿੰਦੇ ਵੀ ਹੁੱਲੜਬਾਜ਼ੀ ਮਚਾਊ ਉਹਨੇ ਕੁਛ ਨਹੀਂ ਕੀਤਾ ਆਹ ਤੁਸੀਂ ਤੁਸੀਂ ਧੱਬਾ ਲਵਾ ਤਾ ਤੁਸੀਂ ਸੱਚੇ ਐਕਟਰ ਨਹੀਂ ਹੋ ਸਕਦੇ ਠੀਕ ਹੈ ਸੱਚੇ ਕਲਾਕਾਰ ਨਹੀਂ ਹੋ ਸਕਦੇ ਸੱਚੀ ਸ਼ਰਮ ਦੀ ਗੱਲ ਹੈ ਸਾਨੂੰ ਕਹਿੰਦੇ ਖਾਲਿਸਤਾਨੀ ਅੱਜ ਪਤਾ ਕੀ ਮੀਡੀਆ ਦਿਖਾਊਗਾ ਉਹੀ ਗੱਲ ਕਰਤੀ ਬਾਈ ਗੁਰਵਿੰਦਰ ਨੂੰ ਫੋਨ ਆਇਆ ਕਿਸੇ ਬੰਦੇ ਦਾ ਕਹਿੰਦਾ ਯਾਰ ਉਹੀ ਗੱਲ ਕਰਤੀ ਨਾ ਖਾਲਿਸਤਾਨੀ ਤੁਸੀਂ ਉੱਥੇ ਕਿੱਦਾਂ ਕਰ ਸਕਦੇ ਹੋ ਯਾਰ ਕੋਈ ਵੀ ਧਰਮ ਸਾਰੇ ਇੱਕੋ ਜਿਹੇ ਨੇ ਮੈਂ ਮੁਸਲਮਾਨਾਂ ਦਾ ਮੁੰਡਾ ਹਾਂ ਹਨਾ ਬਾਈ ਜ਼ਿਮੀਦਾਰਾਂ ਦਾ ਸਾਡੇ ਨਾਲ ਹਿੰਦੂਆਂ ਦੇ ਵੀ ਨੇ ਉੱਥੇ ਜ਼ਮੀਨ ਜਿਹਦੇ ਕੋਲ ਜ਼ਮੀਨ ਹੈ ਉਹ ਜ਼ਿਮੀਦਾਰ ਹੈ ਜ਼ਿਮੀਦਾਰਾਂ ਦੀ ਲੜਾਈ ਹੈ ਖੇਤਾਂ ਦੀ ਲੜਾਈ ਹੈ ਫਿਰ ਤੁਸੀਂ ਕਿੱਦਾਂ ਇਹ ਝੰਡੇ ਇਹ ਥੋੜ੍ਹੇ ਕੁ ਦਿਨ ਵੱਲੇ ਵੱਲੇ ਹੁੰਦੀ ਆ ਪਰ ਇਹ ਖੇਰੂ ਖੇਰੂ ਕਰਨ ਵਾਲੀ ਗੱਲ ਹੈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਦਿਰ ਫਿੱਟੇ ਮੂੰਹ ਕਹੋ ਦੀਪ ਸਿੱਧੂ ਨੂੰ ਪਰ ਇਹੋ ਜਿਹੇ ਗਦਾਰ ਆਉਂਦੇ ਰਹਿੰਦੇ ਨੇ ਜਿਹੜਾ ਗੋਲ ਹੈ ਸਾਡੇ ਆਗੂ ਹੁਣ ਮੈਨੂੰ ਲੱਗਦਾ ਪੱਕਾ ਦੇਤੀ ਹੋਣੀ ਉਹਨਾਂ ਨੇ ਬਾਈ ਹਨਾ ਆਪਣੀ ਸਟੇਟਮੈਂਟ ਕੋਈ ਸਟੇਟਮੈਂਟ ਆ ਗਈ ਹੋਣੀ ਆਬਵੀਅਸਲੀ ਤੇ ਸਟੇਟਮੈਂਟ ਦੇਣਗੇ ਪੱਕਾ ਮੈਨੂੰ ਉਮੀਦ ਹੈ ਕਿ ਸਟੇਟਮੈਂਟ ਦੇ ਵਿੱਚ ਇਹੀ ਦੇਣਗੇ ਕਿ ਮੈਂ ਤਾਂ ਕਹਿੰਦਾ ਦੇਸ਼ ਦਰੋਹੀ ਦਾ ਪਰਚਾ ਦੇਣਾ ਚਾਹੀਦਾ ਦੀਪ ਸਿੱਧੂ 'ਤੇ ਦੇਸ਼ ਸਾਡਾ ਸਰਵ ਇੱਕ ਹੈ ਅਸੀਂ ਇੱਕੋ ਦੇਸ਼ ਦੇ ਵਾਸੀ ਹਾਂ ਅਸੀਂ ਇੱਕ ਦੂਜੇ ਦੇ ਕੋਈ ਦੁਸ਼ਮਣ ਨਹੀਂ ਅਸੀਂ ਆਪਣੇ ਹੱਕ ਮੰਗਣ ਲਈ ਆਏ ਹਾਂ ਉੱਥੇ ਅਸੀਂ ਕੋਈ ਐਂ ਦਿਖਾਉਣ ਨਹੀਂ ਆਏ ਕਿ ਮੈਂ ਝੰਡਾ ਚੜਾਤਾ ਮੈਂ ਫਲਾਨਾ ਕਰਤਾ ਇਹ ਤਾਂ ਜਦੋਂ ਮਰਜ਼ੀ ਚੜਾਉਂਦੇ ਯਾਰ ਤਿਰੰਗੇ ਨਾਲ ਸਾਡੀ ਕੋਈ ਨਫ਼ਰਤ ਨਹੀਂ ਉਹ ਤਿਰੰਗਾ ਚੜਾਉਣ ਵਾਲਾ ਇਮਾਨਦਾਰ ਬੰਦਾ ਵੀ ਆ ਸਕਦਾ ਉੱਥੇ ਠੀਕ ਹੈ ਉਹ ਅਹੁਦੇਦਾਰ ਜਿਹੜਾ ਸਾਡਾ ਸੀਐਮ ਹੈ ਕੋਈ ਵੀ ਅਹੁਦੇ ਇਹ ਬੰਦਾ ਮਾੜਾ ਮੋਦੀ ਮਾੜਾ ਯਾਰ ਮੋਦੀ ਮੁਰਦਾਬਾਦ ਹੈ ਗੱਲ ਖਤਮ ਤਿਰੰਗੇ ਨਾਲ ਕੋਈ ਤਿਰੰਗੇ ਤਿਰੰਗਾ ਨਹੀਂ ਨਾ ਮੂੰਹੋਂ ਬੋਲਦਾ ਕਿ ਮੈਨੂੰ ਤੂੰ ਚੜਾਉਣਾ ਜਾਂ ਫਲਾਨਾ ਕਰਦਾ ਪਰ ਇਹ ਬਹੁਤ ਗਲਤ ਗੱਲ ਹੈ ਬਹੁਤ ਗਲਤ ਗੱਲ ਹੈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਦੇਸ਼ ਦਰੋਹੀ ਹੈ ਇਹ ਮੈਂ ਤਾਂ ਸਿੱਧੀ ਗੱਲ ਕਹਿੰਦਾ ਹਾਂ ਸਮੱਤ ਬਖਸ਼ੇ ਰੱਬ ਨੂੰ ਬਾਬਾ ਨਾਨਕ ਸਮੱਤ ਬਖਸ਼ੇ ਵਾਹਿਗੁਰੂ ਹਾਂ ਵਾਹਿਗੁਰੂ ਕਿਰਪਾ ਕਰੇ ਉਹ ਮਾਫ਼ੀ ਮੰਗੇ ਕਿਉਂਕਿ ਇਹ ਰਾਜਨੀਤੀ ਰਾਜਨੀਤਿਕ ਬੰਦਾ ਹੈ ਅਤੇ ਰਾਜਨੀਤੀ ਇਹਨੇ ਖੇਡੀ ਹੈ ਮੈਂ ਹੁਣ ਸਿੱਧਾ ਕਹਿੰਦਾ ਉਦੋਂ ਸਨੀ ਦਿਓਲ ਨਾਲ ਵੀ ਆਇਆ ਸੀ ਇਹ ਗੁਰਦਾਸਪੁਰ ਠੀਕ ਹੈ ਫੁੱਲ ਉਹਦੀ ਹੈਲਪ ਕਰੀ ਹੈ ਉਦੋਂ ਬਾਅਦ ਵਿੱਚੋਂ ਵਿੱਚ ਇਹਨਾਂ ਨੇ ਗੱਲਾਂ ਬਾਤਾਂ ਹਜੇ ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਕਹੋ ਭਾਅ ਜੀ ਬਿਲਕੁਲ ਜੀ ਬਿਲਕੁਲ ਹਲੇ ਤਾਂ ਉੱਭਰ ਕੇ ਆਉਣਗੀਆਂ ਸਰ ਉੱਭਰ ਕੇ ਆਉਣਗੀਆਂ ਅਤੇ ਬਿਲਕੁਲ ਜੋ ਮੇਰੇ ਮਨ ਦੇ ਵਿੱਚ ਸੀਗਾ ਮੈਂ ਵੀ ਗਲਤ ਹੋ ਸਕਦਾ ਪਰ ਮੈਨੂੰ ਮੇਰਾ ਦਿਲ ਕਹਿੰਦਾ ਕਿ ਅਸੀਂ ਰਾਏ ਕਰਕੇ ਵੀਡੀਓ ਬਣਾਈ ਹੈ ਦੀਪ ਸਿੱਧੂ ਦਾ ਲਾਲ ਕਿਲੇ 'ਤੇ ਜਾਣਾ ਬਣਦੇ ਨਹੀਂ ਸੀਗਾ ਉੱਤੋਂ ਝੰਡਾ ਚੜਾਉਣਾ ਤਾਂ ਬਿਲਕੁਲ ਨਹੀਂ ਹੱਕ ਬਣਦਾ ਸੀਗਾ ਚੜਾਉਂਦਾ ਤਿਰੰਗਾ ਚੜਾਉਣ ਦਾ ਤਿਰੰਗੇ 'ਤੇ ਆਪਾਂ ਰਿਸਪੈਕਟ ਕਰਦੇ ਹਾਂ ਸਾਰੇ ਬਾਈ ਸਭੀ ਨੂੰ ਆਪਾਂ ਸਾਰੇ ਨਹੀਂ ਸਕੂਲਾਂ ਦੇ ਵਿੱਚ ਛੋਟੇ ਛੋਟੇ ਜਵਾਕ ਨੇ ਰਿਸਪੈਕਟ ਕਰਦੇ ਤਿਰੰਗੇ ਦੀ ਗਲਤੀ ਨਹੀਂ ਗਲਤੀ ਹੈ ਮੋਦੀ ਦੀ ਹੈ ਨਾ ਤੁਮਰ ਵਰਗੇ ਦੀਆਂ ਜਿਨ੍ਹਾਂ ਨਾਲ ਜਿਹੜੇ ਉਹ ਰਾਜਨੀਤੀਆਂ ਗਲਤ ਕਾਲੇ ਕਾਨੂੰਨ ਪੈਦਾ ਕਰੇ ਜਿਨ੍ਹਾਂ ਨੇ ਕਾਲੇ ਕਾਨੂੰਨ ਲਿਖੇ ਨੇ ਪਰ ਗਲਤੀ ਤਿਰੰਗੇ ਦੀ ਨਹੀਂ ਹੈਗੀ ਤੁਸੀਂ ਉਹਦੀ ਬੇਅਦਬੀ ਕੀਤੀ ਹੈ ਅਤੇ ਸਾਡੇ ਆਗੂ ਇਸ ਦੇ ਖਿਲਾਫ਼ ਨੇ ਮੈਨੂੰ ਪਤਾ ਹੈ ਉਮੀਦ ਆ ਸਾਡੇ ਬੜੇ ਸਿਆਣੇ ਬਜ਼ੁਰਗ ਨੇ ਉਹ ਬਿਲਕੁਲ ਇਹਦੇ ਖਿਲਾਫ਼ ਜਾਣਗੇ ਹਾਂ ਬਾਈ ਬਰਾੜ ਸਾਹਿਬ ਹਾਂਜੀ ਬਿਲਕੁਲ ਜਿਹਨਾਂ ਦਾ ਇੰਨਾ ਉਹ ਤਾਂ ਕਹੀ ਜਾਂਦੇ ਸੀਗੇ ਵੀ ਭਾਈ ਵੇਖਿਓ ਕਿਤੇ ਇੱਦਾਂ ਦੀ ਕੋਈ ਤੂੰ ਸਾਡਾ ਸਬਰ ਤੋੜਦਾ ਯਾਰ 6-7 ਮਹੀਨੇ 5-6 ਮਹੀਨਿਆਂ ਦਾ ਆ ਵਾਰ ਦਿਨ ਦਿੱਲੀ ਬੈਠੇ ਹਾਂ ਜੇ ਆਹੀ ਕੰਮ ਕਰਨ ਦਾ ਦੂਜੇ ਦਿਨ ਨਹੀਂ ਕਰ ਦਿੰਦੇ ਦੂਜੇ ਦਿਨ ਨਹੀਂ ਕਰ ਸਕਦੇ ਸੀ ਜੇ ਇਹ ਕੰਮ ਕਰਨਾ ਹੁੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੂੰਹ 'ਤੇ ਮਾਰੋ ਦੀਪ ਸਿੱਧੂ ਦੇ ਬਾਈਕਾਟ ਕਰੋ ਇਹਦਾ ਪੰਜਾਬ 'ਚ ਆਉਣਾ ਨਹੀਂ ਚਾਹੀਦਾ ਇਹ ਬੰਦਾ ਅਤੇ ਨਾਲੇ ਗਦਾਰਾਂ ਨਾਲ ਫਰਕ ਨਹੀਂ ਪੈਂਦਾ ਹੁੰਦਾ ਕੰਮਾਂ ਨੂੰ ਸੱਚੇ ਲੋਕ ਹਾਂ ਅਸੀਂ ਅਤੇ ਸੱਚੀਆਂ ਨੀਤਾਂ ਵਾਲਿਆਂ ਦੇ ਰਾਹ ਵੀ ਸਾਫ਼ ਹੁੰਦੇ ਨੇ ਜਿਨ੍ਹਾਂ ਦੀਆਂ ਨੀਤਾਂ ਸਾਫ਼ ਹੁੰਦੇ ਨੇ ਜੈ ਕਿਸਾਨ ਜੈ ਜਵਾਨ ਭਾਰਤੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ ਇਨਸਾਨੀਅਤ ਜ਼ਿੰਦਾਬਾਦ ਸਾਰੇ ਇਨਸਾਨ ਆਪਾਂ ਇੱਕੋ ਜਿਹਾ ਜਿਉਂਦੇ ਵਾਦੇ ਰਹੋ